छोटी सी चीज होती है, उसका बहुत ही उसको इतना इतना आग लगा के, इतनी मिर्च लगा के बोलते हैं वो, उसमें लोग बहकावे में आ जाते हैं। वाहेगुरु जी का खालसा, वाहेगुरु जी की फतेह। तुसी वीडियो सुनी है हुणे हुणे अभिनंदन जी की, पंडित जी की। वो कहिंदे भी हिंदुस्तानी मीडिया जड़ा झूठा है, गप्पी है, वधा चढ़ा के गल करदा, ते पाकिस्तानी जिहड़ी एयरफोर्स है जां मिलटरी है जां फौज है, वो कहिंदा मैं बड़ा इंप्रैस होया उन्हां तों, बहुत वधिया है। हुण जिहड़ा बंदा ये कह रहा होवे हिंदुस्तान दे विच कि पाकिस्तान जां पाकिस्तान दी कोई चीज़ वधिया है ते हिंदुस्तान दा मीडिया गंदा है, ते हिंदुस्तानी उहनूं की कहिंदे हुंदे आ? भारत माता का गदार, देश का गदार, देश द्रोही, इसका गला काट दो, इसके ऊपर केस डाल दो, इसको जेल में डाल दो, ये देश का गद्दार है, ये देशद्रोही है, ये पाकिस्तान के हित की बात करता है, हिंदुस्तान के मीडिया के खिलाफ बोलता है, देशद्रोही नहीं है मित्रों, ये देशद्रोही नहीं है, ये गद्दार नहीं है, ये हिंदुस्तान दी आर्मी का कमांडर है। राम विंग कमांडर सुन अभिनंदन लो है, फिर। मैं भारतीय भाई। हाँ जी, मैं पहला भी तुहानू दस्या सी कि अगर यही गल्लां किसी होर ने बोलियां होंदियां कि पाकिस्तान दी मिलिट्री बहुत वधिया है, मैं इंप्रैस होया है, हिंदुस्तान दा मीडिया झूठ बोलदा है, बकवास बोलदा है, लड़ाउंदा है, लड़ाई कराउंदा है, तां हिंदुस्तान ने और हिंदुस्तानियां ने और हिंदुस्तान दे इस मीडिया ने खिताब देना सी कि ये देश का गद्दार है, ये पाकिस्तान के हित की बात करता है, इसका गला काट दो, इसको देशद्रोही का केस डाल दो, इसको जेल के अंदर डाल दो, पर ये देशद्रोही नहीं है, देश का गद्दार नहीं है, जो पाकिस्तान दी फौज दी तारीफ कर रहा है, हिंदुस्तान दी फौज का कमांडर है, हिंदुस्तान दी फौज का कमांडर, एक हिंदुस्तान दी फौज है, तुसी देखिए कि टैंकां तोपां लैके अपने ही सिटीजन दे उपर, दरबार साहब दे उपर अटैक करती है, 20-20 दिन दे बच्चों नूं गोलियां मारदी है, और लाशां चक चक के ट्रकां दे उपर, जिस तरह जानवरां दीआं लाशां ढोईआं जांदीआं ने, इस तरह बाहर सुट्टियां जांदीआं हिंदुस्तान दी फौज वल्लों। हुण तुसी देखणा है कौन है थोड़ा, कौन है टेररिस्ट, कौन अत्तवादी, कौन है देश द्रोही, कौन है देश का गद्दार, ये तुसी देखना। हिंदुस्तान दे मीडिया नहीं गल नहीं सुननी, मैं नहीं कह रहा, हिंदुस्तान दी फौज का कमांडर कह रहा जिहड़ा अपने भारत माता दे लई अपनी जान तली ते रख के, ये तली ते रखना ही हुंदा जदों फेल फाइटर मिराज और मिग और डिसेंडैट जिहड़े युगणा वेले दे बाबे आदम वेले दे जहाज इन्हां ने रशिया तों खरीदे होए आ, जे ना पाकिस्तान वाले सिड़दे ते आप ही डिग पैणा सी, ओह लै के उत्थे गया और मिंट डेढ़ नहीं दिता अगले ने F-16 फाइटर दे नाल उन्होंने सट लिया, एक इधरले पासे सट्टता एक उधर, जे दोनों इधर सिट्टे होंदे ना हिंदुस्तान ने मनना सी, ना इन्हां दे मीडिया ने मनना सी, ते ना भारत माता दे सपूतां ने मनना सी, इन्हां ने कहना सी गल ही कोई नहीं, चक के बेचारा खुरद बुरद कर देना सी। चंगी गल आ भाई, कहिंदा ना सच दी जित नहीं, रब है नहीं, हैगा रब, दूजे पासे डिग्गिया। हुण इह देखो कि भारतीय फौज का कमांडर की कह रहा कि लोगों में रोह सी पर फौज ने मेरी मैनू बड़ा सेफ कढ़िया उत्थों, बड़ा सेफ कढ़िया, तो दूसरे पासे हिंदुस्तान की फौज आ, तुसीं रोज़ ही देखते हो कि जम्मू कश्मीर दे विच की कर रही है, ह्यूमन शील्ड बना के लोगों नूं, और किस तरह निक्के निक्के बच्चों दियां गोलियां मारियां जांदियां अखां दे विच, ते आह दो पूछां वाले बांदर कई साडे पंजाबी फौजी भी उत्थे, तुसीं खुद देखिया कि गड्डी दे विच फड़ के छोटे छोटे मुंडियां नूं
ਉਹਨਾਂ ਦੇ ਚਪੇੜਾਂ ਮਾਰਦੇ ਨੇ, ਉਹਨੂੰ ਕਹਿੰਦੇ ਨੇ ਜੀ ਬੋਲੋ ਪਾਕਿਸਤਾਨ ਮੁਰਦਾਬਾਦ, ਹਿੰਦੁਸਤਾਨ ਜਿੰਦਾਬਾਦ। ਇਸ ਤਰ੍ਹਾਂ ਜਿੰਦਾਬਾਦ ਹੋਜੂ ਭਾਰਤ ਮਾਤਾ, ਇਸ ਤਰ੍ਹਾਂ ਚਪੇੜਾਂ ਮਾਰਨਾ ਬੱਚਿਆਂ ਦੇ, ਜ਼ਿੰਦਾਬਾਦ ਹੋਜੂ। ਇਹ ਜ਼ਿੰਦਾਬਾਦ ਨਹੀਂ ਹੋਣੀ, ਇਸ ਦੇ ਭਾਂਡੇ ਖੜਕਣੇ ਆ, 110% ਖੜਕਣੇ ਆ। ਜਿਹੜੇ ਲੋਕ ਅਸੀਂ ਜੀ 35 ਜਾਵਾਂਗੇ, ਅਸੀਂ ਸਾਨੂੰ ਇਜਾਜ਼ਤ ਦੇ ਦਿਓ, ਅਸੀਂ ਬੰਬ ਬਣ ਜਾਣਾ, ਅਸੀਂ ਉੱਥੇ ਉਡਾ ਦਿਆਂਗੇ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਣੀਆਂ ਪਣਤਾਣੀਆਂ ਨੂੰ ਲੈ ਕੇ ਆ ਜਿਹੜਾ ਪੰਡਿਤ ਫੜਿਆ ਗਿਆ ਸੀ ਉੱਥੇ ਕਮਾਂਡਰ, ਇਹਦੀ ਵਾਈਫ ਨੂੰ ਮਿਲਾਓ, ਉਹਦੇ ਨਾਲ ਗੱਲਬਾਤ ਕਰਾਓ, ਉਹ ਕਿਵੇਂ ਰੋਂਦੀ ਸੀ, ਉਹਨੂੰ ਜਾ ਕੇ ਪੁੱਛੋ। ਅਤੇ ਜਿਹੜੇ ਸਿੱਖ ਕੌਮ, ਉਹਨਾਂ ਦੀ ਮੈਂ ਗੱਲ ਕਰ ਲਾਂ, ਜਿਨ੍ਹਾਂ ਨੂੰ ਬਹੁਤ ਚਾਅ ਚੜ੍ਹਿਆ ਹੋਇਆ ਭਾਰਤ ਮਾਤਾ ਦਾ, ਦਿਸ ਐਂਡ ਡੈਟ, ਅਗਰ ਜਿਹੜਾ ਸ਼ਿਵਸੈਨਾ ਵਾਲਿਆਂ ਨੇ ਲੈਟਰ ਲਿਖਿਆ ਸੀ ਨਾ, ਓਪਨਲੀ ਲੈਟਰ ਲਿਖਿਆ ਸੀ ਕਿ ਮੈਨੂੰ ਮੋਦੀ ਜੀ ਇਜਾਜ਼ਤ ਦੇ ਦੇਣ, ਮੈਂ ਨਾਲ 35 ਹੋਰ ਲੈ ਕੇ ਅਤੇ ਮੈਂ ਪਾਕਿਸਤਾਨ 'ਚ ਵੜ ਜੂੰ, ਅਤੇ ਮੈਂ ਉੱਥੇ ਬੰਬ ਧਮਾਕੇ ਕਰ ਦੂੰ, ਮੈਂ ਹਿਊਮਨ ਫਲਾਨਾ ਬਣਨਾ, ਸੁਸਾਈਡ ਕਰਨਾ, ਦਿਸ ਐਂਡ ਡੈਟ। ਉਹਦਾ ਲਿਖਿਆ ਲੈਟਰ ਕਿਸੇ ਸਿੱਖ ਦੀ ਜੇਬ 'ਚੋਂ ਨਿਕਲ ਆਵੇ ਤਾਂ ਉਮਰ ਕੈਦ ਹੋਊਗੀ, ਤੁਹਾਨੂੰ ਆਜ਼ਾਦੀ ਤੁਹਾਨੂੰ ਇਸ ਭਾਰਤ ਮਾਤਾ 'ਚ ਇੰਨੀ ਕੁ ਆ, ਬਿਨਾਂ ਵਜ੍ਹਾ ਇਹਨਾਂ ਹਨੂੰਮਾਨ ਬਣ ਜਾ ਕਰੋ। ਦੂਸਰੀ ਇੱਕ ਗੱਲ ਹੋਰ ਦੇਖੋ, ਜੇ ਇੱਧਰਲੇ ਪਾਸਿਓਂ ਕੋਈ ਫੜਿਆ ਹੁੰਦਾ ਤਾਂ ਉਹਨੇ ਆ ਕੇ ਸਟੇਟਮੈਂਟ ਬਦਲ ਲੈਣੀ ਸੀ ਹਿੰਦੁਸਤਾਨ ਦੇ ਵਿੱਚ। ਸਾਊਥ ਲੋਕ, ਸਾਊਥ ਵਾਲੇ ਜਿਹੜੇ ਪੜ੍ਹੇ ਲਿਖੇ ਥੋੜ੍ਹੇ ਜਿਹੇ ਸੱਚੇ ਬੰਦੇ ਨੇ, ਉਹਨੇ ਠੋਕ ਕੇ ਉਹੀ ਸਟੇਟਮੈਂਟ ਦਿੱਤੀ ਆ ਇੱਥੇ ਆ ਕੇ। ਇੱਕ ਹਿੰਦੁਸਤਾਨ ਆ ਜਿੱਥੇ ਕੋਈ ਬੰਦਾ ਦੋ ਗਾਈਆਂ ਗੱਡੀ 'ਤੇ ਲਈ ਜਾ ਰਿਹਾ ਅਤੇ ਉਹਨੂੰ ਕੁੱਟ ਕੁੱਟ ਕੇ ਮਾਰ ਦਿੱਤਾ ਜਾਂਦਾ, ਲੋਕਾਂ ਨੂੰ ਗੱਡੀਆਂ 'ਚੋਂ ਲਾਹ ਕੇ ਕੁੱਟ ਕੁੱਟ ਕੇ ਕਿਹਾ ਜਾਂਦਾ ਕਿ ਭਾਰਤ ਮਾਤਾ ਦੀ ਜੈ ਬੋਲੋ। ਅਤੇ ਦੂਸਰੇ ਪਾਸੇ ਫਾਈਟਰ ਜਹਾਜ਼ ਲੈ ਕੇ ਇੰਟਰਨੈਸ਼ਨਲ ਲਾਅ ਦੀ ਵਾਇਲੈਂਸ ਕਰਕੇ, UNO ਦੇ ਲਾਅ ਦੀ ਵਾਇਲੈਂਸ ਕਰਕੇ, ਵਾਇਲੈਂਟ ਕਰਕੇ ਬੰਬ ਲੈ ਕੇ ਪਾਕਿਸਤਾਨ ਦੇ ਸਿਟੀਜ਼ਨ ਬੱਚਿਆਂ ਦੇ ਉੱਪਰ ਬੰਬ ਸੁੱਟਣ ਗਿਆ ਹਿੰਦੁਸਤਾਨ ਦਾ ਇੱਕ ਕਮਾਂਡਰ, ਅਤੇ ਪਾਕਿਸਤਾਨ ਦੀ ਫੌਜ ਨੇ ਉਹਨੂੰ ਫੜ ਲਿਆ ਅਤੇ ਚਾਹ ਵੀ ਪਿਆਈ ਆ ਅਤੇ ਨਵਾਇਆ ਵੀ ਹੈ ਅਤੇ ਮੈਚ ਵੀ ਖੇਡ ਕੇ ਆਇਆ ਉੱਥੇ, ਅਤੇ ਆ ਕੇ ਤੁਹਾਡੇ ਸਾਹਮਣੇ ਜੋ ਉਹਨੇ ਗੱਲਾਂ ਕੀਤੀਆਂ ਉਹ ਤੁਸੀਂ ਵੀ ਸੁਣੀਆਂ। ਰੱਬ ਕਰੇ ਸਾਰਾ ਹਿੰਦੁਸਤਾਨ ਹੀ ਪਾਕਿਸਤਾਨ ਫੌਜ ਦੇ ਕਬਜ਼ੇ 'ਚ ਆ ਜਾਏ, ਘੱਟੋ ਘੱਟ ਸਾਰੇ ਸੱਚ ਤਾਂ ਬੋਲਣ ਲੱਗ ਜਾਣਗੇ। ਆ ਇੱਕ ਸੱਚ ਬੋਲਣ ਲੱਗ ਗਿਆ, ਜੇ ਹਿੰਦੁਸਤਾਨ ਦਾ ਕਮਾਂਡਰ ਦੋ ਦਿਨ ਰਹਿ ਕੇ ਫੌਜ ਦੇ ਪਾਕਿਸਤਾਨ ਦੇ ਕਬਜ਼ੇ 'ਚ ਸੱਚ ਬੋਲਣ ਲੱਗ ਗਿਆ ਤਾਂ ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਆ। ਅਤੇ ਜਿਹੜੇ ਆਹ ਰੌਲਾ ਪਾਉਂਦੇ ਫਿਰਦੇ ਨੇ, ਇਮਰਾਨ ਖਾਨ ਡਰ ਗਿਆ, ਉਹਨੇ ਸਾਨੂੰ ਤਾਂ ਛੱਡਤਾ, ਸੁਖਬੀਰ ਬਾਦਲ ਦਾ ਵੀ ਬਿਆਨ ਆਇਆ, ਹੋਰ ਵੀ ਕਈ ਤੁਰੇ ਫਿਰਦੇ ਨੇ, ਕਈਆਂ ਦੇ ਬਿਆਨ ਤੁਸੀਂ ਸੁਣੇ ਹੋਣੇ ਆ, ਸਾਡਾ ਕਮਾਂਡਰ ਛੱਡਤਾ ਉਹਨਾਂ ਨੇ, ਮੋਦੀ ਤੋਂ ਡਰ ਗਿਆ ਫਲਾਨਾ ਧਮਕਾ। ਕੁਲਭੂਸ਼ਣ ਜਾਧਵ ਹਿੰਦੁਸਤਾਨ ਦੀ ਰਾਹ ਦਾ ਏਜੰਟ, 3 ਸਾਲ ਦਾ ਫੜਿਆ ਹੋਇਆ ਪਾਕਿਸਤਾਨ ਦੇ ਵਿੱਚ, ਹੋਲੈਂਡ ਦੇ ਅੰਦਰ ਇੰਟਰਨੈਸ਼ਨਲ ਕੋਰਟ ਦੇ ਵਿੱਚ ਉਹਦੇ 'ਤੇ ਕੇਸ ਚੱਲ ਰਿਹਾ, ਉਹ ਤਾਂ ਕੰਜਰ ਛੁਡਾ ਨਹੀਂ ਲਿਆ, ਇਹਨੂੰ ਕਿਵੇਂ ਛੁਡਾ ਲਿਆ ਬਈ। ਪਾਕਿਸਤਾਨ ਨੇ ਸਿੱਧ ਕੀਤਾ ਕਿ ਪਾਕਿਸਤਾਨ ਦੁਨੀਆ ਦਾ ਇੱਕ ਲੋਕਤੰਤਰ ਦੇਸ਼ ਹੈ ਜਿੱਥੇ ਹਿਊਮਨ ਰਾਈਟਸ ਦੀ ਵੈਲਿਊ ਹੈ। ਦੁਸ਼ਮਣ ਦਾ ਆਇਆ ਇੱਕ ਫੌਜੀ ਕਮਾਂਡਰ ਵੀ ਉਹਨਾਂ ਨੇ ਇਸ ਤਰ੍ਹਾਂ ਰੱਖਿਆ ਜਿਸ ਤਰ੍ਹਾਂ ਹਿੰਦੁਸਤਾਨੀ ਯੋਧਾ ਬਾਈ ਦਾ, ਜਿਹੜਾ ਇਹਨਾਂ ਦਾ ਜਵਾਈ ਸੀ ਉਹਨੂੰ ਰੱਖਦੇ ਸੀ। ਕਿਸੇ ਬੰਦੇ ਨੇ ਮੈਨੂੰ ਗੱਲ ਕਹੀ, ਕਹਿੰਦਾ ਜੀ ਬਹੁਤ ਬੇਸ਼ਰਮੀ ਹੋ ਗਈ ਹਿੰਦੁਸਤਾਨ ਦੀ, ਉਹਨਾਂ ਨੇ ਛੱਡਤਾ, ਫੜ ਲਿਆ, ਫਾਈਟਰ ਵੀ ਸੁੱਟ ਲਏ ਇਹਨਾਂ ਦੇ। ਪਹਿਲਾਂ ਮੈਂ ਗੱਲ ਉਹ ਕਰਨਾ, ਜਿਹੜੇ ਇਹਨਾਂ ਨੇ ਰੌਲਾ ਪਾਇਆ ਸੀ ਹਿੰਦੁਸਤਾਨ ਦੇ, ਮੀਡੀਆ ਨੇ ਵੀ 300 ਬੰਦਾ ਮਾਰਤਾ। ਹਿੰਦੁਸਤਾਨ ਦਾ ਇੱਕ ਕਮਾਂਡਰ ਫੜਿਆ ਅਤੇ ਉਹਦੇ ਘਰ ਵਾਲੀ ਪਣਤਾਣੀ ਚੀਕਾਂ ਮਾਰ ਮਾਰ ਕੇ ਵੀਡੀਓ ਪਾ ਰਹੀ ਆ ਸੋਸ਼ਲ ਮੀਡੀਆ 'ਤੇ, ਸਾਰਿਆਂ ਨੇ ਦੇਖੀ ਆ।
ਤੇ 300 ਬੰਦਾ ਪਾਕਿਸਤਾਨ ਦਾ ਮਾਰਿਆ ਹੋਵੇ ਯਾਰ, ਘਰ ਦਾ ਬੰਦਾ ਕੋਈ ਰਿਸ਼ਤੇਦਾਰ ਵੀਡੀਓ ਤੱਕ ਨਾ ਪਾਵੇ, ਕਿੱਡਾ ਝੂਠ ਆ। ਆ ਪਤਾ ਨਹੀਂ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਕੋਈ ਲਿਖਦਾ ਪਿਆ। ਭਾਅ ਜੀ ਕੋਈ ਪ੍ਰੋਬਲਮ ਹੈ ਤਾਂ ਲਾਈਵ 'ਤੇ ਆ ਜਾਓ, ਇੱਕ ਨਾ ਵੀ ਵੱਜ ਜਾਂਦੀ ਹੈ। ਕਿਸੇ ਨੇ ਕੁਐਸਚਨ ਕੀਤਾ ਸੀ, ਕਾਫੀ ਟਾਈਮ ਪਹਿਲਾਂ ਵੀਡੀਓ ਪਾਈ ਸੀ, ਰਹਿਣ ਦਿਓ ਜੀ, ਕਹਿੰਦਾ ਕੁੱਤੇ ਦੀ ਪੂਛ ਸਿੱਧੀ ਨਹੀਂ ਹੁੰਦੀ, ਵੰਜਲੀ 'ਚ ਪਾਈ ਸੀ, 12 ਸਾਲਾਂ ਬਾਅਦ ਫਿਰ ਵਿੰਗੀ ਨਿਕਲ ਆਈ। ਤਾਂ ਉਹਨੂੰ ਇੱਕੋ ਹੀ ਆਨਸਰ ਕੀਤਾ ਸੀ, ਹੁਣ ਹੋ ਜਾਂਦੀ ਆ ਪੁੱਤ, ਸਾਡੇ ਦੇਸ਼ਾਂ 'ਚ ਹੋ ਜਾਂਦੀ ਆ, ਆਪਰੇਸ਼ਨ ਕਰਕੇ ਸਰੀਆ ਪਾ ਕੇ ਅਤੇ ਪਲਸਤਰ ਲਾ ਦਈਦਾ, ਸਿੱਧੀ ਹੁੰਦੀ। ਵੰਜਲੀ ਵੁੰਜਲੀ ਵਾਲਾ ਕੰਮ ਹਿੰਦੁਸਤਾਨ 'ਚ ਆ, ਅਮੈਰੀਕਾ ਕਨੇਡਾ 'ਚ ਨਹੀਂ। ਚੀਰ ਕੇ ਪੂਛ ਸਰੀਆ ਪਾ ਕੇ ਪਲਸਤਰ ਲਾ ਦੇ ਤਾਂ ਪੂਛ ਵਿੰਗੀ ਨਹੀਂ ਹੁੰਦੀ। ਇਸ ਕਰਕੇ ਇਹ ਗੱਲਾਂ ਆਪਣੇ ਕੋਲ ਰੱਖਿਆ ਕਰੋ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਦੂਜੇ ਨਾਲ ਨਹੀਂ ਵੱਜਦੀ। ਇੱਕ ਗੱਲ ਮੈਂ ਹੋਰ ਕਹਿ ਦਿਆਂ, ਜਿਹੜਾ ਬੜਾ ਲੋਕਾਂ ਨੇ ਰੌਲਾ ਪਾਇਆ, ਹਿੰਦੁਸਤਾਨ ਦੇ ਮੀਡੀਆ ਨੇ ਪਾਇਆ ਕਿ ਸਾਡੇ ਕੋਲ ਵੀ ਨਿਊਕਲੀਅਰ ਪਾਵਰ ਆ, ਪਾਕਿਸਤਾਨ ਕੋਲ ਵੀ ਨਿਊਕਲੀਅਰ ਪਾਵਰ ਆ, ਕੋਈ ਨਿਊਕਲੀਅਰ ਪਾਵਰ ਨਹੀਂ, ਮੈਂ ਨਿੱਕੀਆਂ ਨਿੱਕੀਆਂ ਬੰਬੀਆਂ ਜੀਆਂ ਸਾਰੀਆਂ ਦੀਆਂ, ਨਿੱਕੀਆਂ ਨਿੱਕੀਆਂ ਬੰਬੀਆਂ, ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ। ਪਹਿਲੀ ਗੱਲ ਤਾਂ ਹੋ ਸਕਦਾ ਉਹ ਚੱਲਣ ਹੀ ਨਾ। ਨੰਬਰ 2, ਆਪਣੇ ਲੋਕਾਂ 'ਤੇ ਡਿੱਗ ਪੈਣੀਆਂ। ਨੰਬਰ 3, ਜੇ ਕਦੇ ਦੂਸਰੇ ਕੰਟਰੀ 'ਚ ਡਿੱਗ ਵੀ ਪਈ ਤਾਂ 2 ਕਿਲੋਮੀਟਰ ਤੋਂ ਵੱਧ ਉਹਦਾ ਅਸਰ ਨਹੀਂ ਹੋਣ ਵਾਲਾ, ਉਹ ਤੱਕ ਲੋਕਾਂ ਨੇ ਭੱਜ ਭੁੱਜ ਜਾਣਾ, ਕੁਛ ਨਹੀਂ ਹੋਣ ਵਾਲਾ। ਸਭ ਨਿਊਕਲੀਅਰ ਪਾਵਰ, ਜਿਹੜੀ ਨਿਊਕਲੀਅਰ ਬੰਬ ਆ ਜਿਹੜੇ, ਉਹ ਆ ਅਮੈਰੀਕਾ ਕੋਲ, ਉਹ ਆ ਰਸ਼ੀਆ ਕੋਲ, ਚਾਈਨਾ ਕੋਲ, ਫਰਾਂਸ ਕੋਲ, UK ਕੋਲ। ਬਾਂਦਰਾਂ ਦੇ ਕੋਲ ਨਿੱਕੀਆਂ ਨਿੱਕੀਆਂ ਤੀਲੀਆਂ ਹੁੰਦੀਆਂ, ਇਸ ਕਰਕੇ ਕੋਈ ਇਹ ਲੜਨ ਲੜਨ ਵਾਲੇ ਨਹੀਂ। ਪਾਕਿਸਤਾਨ ਪ੍ਰੋਗਰੈਸ ਹੈ, ਪ੍ਰੋਗਰੈਸ ਵਿੱਚ ਹੈ। ਪਾਕਿਸਤਾਨ ਦੇ ਵਿੱਚ ਮਿਲੀਅਨਸ ਬਿਲੀਅਨਸ ਡਾਲਰ ਲੱਗਾ ਹੋਇਆ ਹੈ ਚਾਈਨਾ ਦਾ। ਸੋ ਚਾਈਨਾ ਨਹੀਂ ਚਾਹੁੰਦਾ ਕਿ ਪਾਕਿਸਤਾਨ ਜੰਗ ਵਾਲੇ ਪਾਸੇ ਨੂੰ ਜਾਵੇ, ਇਸ ਕਰਕੇ ਚਾਈਨਾ ਨੇ ਬਿੰਦੀ ਵਾਲੀ ਬੀਬੀ, ਟਿੱਕੇ ਵਾਲੀ, ਸਾੜੇ ਵਾਲੀ ਸੁਸ਼ਮਾ ਸਵਰਾਜ ਨੂੰ ਕਿਹਾ ਵੀ ਆ ਕੇ ਪੇਸ਼ ਹੋ ਜਾ, ਅੰਬੈਸੀ ਦੇ ਵਿੱਚ ਜਾ ਕੇ ਪੇਸ਼ ਹੋ ਗਈ। ਅਸਲ ਸੱਚ ਕੀ ਹੈ ਤੁਹਾਨੂੰ ਦੱਸਦੇ ਹਾਂ, ਉੱਥੇ ਜਾ ਕੇ ਪੇਸ਼ ਹੋ ਗਈ। ਤੁਸੀਂ ਵੀਡੀਓ, ਤੁਸੀਂ ਉਹਦੀਆਂ ਫੋਟੋ ਦੇਖੀਆਂ ਹੋਣੀਆਂ ਆਪਣੇ ਆਪ, ਸਾੜੇ ਵਾਲੀ ਦਾ। ਅਤੇ ਚਾਈਨਾ ਨੇ ਦਬਕਾ ਮਾਰਿਆ ਅਤੇ ਬੀਬੀ ਨੇ ਕੋਡੀ ਹੋ ਕੇ ਹੱਥ ਜੋੜਤੇ। ਉਹ ਕਹਿੰਦੇ ਵੀ ਬੰਦਾ ਤੁਹਾਡਾ ਛੱਡ ਦਿੰਦੇ ਪਰ ਬੰਦੇ ਦੇ ਪੁੱਤ ਬਣ ਜਾਓ। ਇਹਨਾਂ ਨੇ ਆਪਣੀ ਹਿਸਟਰੀ ਰੱਖਤੀ ਵੀ ਆਹ ਸਾਡੀ ਹਿਸਟਰੀ, ਅਸੀਂ ਤਾਂ ਮਾਵਾਂ ਭੈਣਾਂ ਸਾਡੀਆਂ ਚੱਕ ਲਈਆਂ, ਮਥਰੇ ਦੇ ਮੰਦਰ ਦੇ ਦਰਵਾਜ਼ੇ ਲਾ ਲਏ, ਅਸੀਂ ਤਾਂ ਉਦੋਂ ਨਹੀਂ ਬੋਲੇ ਜੀ, ਅਸੀਂ ਹੁਣ ਕੀ ਬੋਲਣਾ, ਸਾਡਾ ਬੰਦਾ ਮੋੜ ਦਿੰਦਾ ਨੇ, ਬੰਦਾ ਮੋੜਤਾ। ਹੁਣ ਸਾਲੇ ਰੌਲਾ ਪਾਇਆ ਹੋਇਆ, ਮੋਦੀ ਤੋਂ ਡਰ ਗਏ, ਹਿੰਦੁਸਤਾਨ ਤੋਂ ਡਰ ਗਏ। ਵਾਰ ਵਾਰ ਮੈਂ ਗੱਲ ਨਾ ਕਰਾਂ ਵੀ ਡਰਨ ਵਾਲੀ ਗੱਲ ਹੁੰਦੀ ਤਾਂ ਕੁਲਭੂਸ਼ਣ ਯਾਦਵ ਅੱਜ ਤੋਂ 3 ਸਾਲ ਪਹਿਲਾਂ ਪਾਕਿਸਤਾਨ ਨੇ ਛੱਡ ਦੇਣਾ ਸੀ। ਕੋਈ ਡਰਦਾ ਡਰਦਾ ਨਹੀਂ, ਕੋਈ ਨਹੀਂ ਡਰਦਾ ਡਰਦਾ। ਅੱਜ ਕੱਲ੍ਹ ਡਰਨ ਡਰਾਉਣ ਵਾਲੀਆਂ ਗੱਲਾਂ ਬਹੁਤ ਦੂਰ ਦੀਆਂ, ਇਸ ਕਰਕੇ ਕੋਈ ਲੜਾਈ ਨਹੀਂ ਹੋਣੀ, ਕੋਈ ਫਿਕਰ ਕਰਨ ਵਾਲੀ ਲੋੜ ਨਹੀਂ। ਦੂਸਰਾ, ਦੁਨੀਆ ਦਾ ਸਰਪੰਚ USA, ਉਹ ਵੀ ਨਹੀਂ ਚਾਹੁੰਦਾ ਕਿ ਲੜਾਈ ਹੋਵੇ ਹਜੇ, ਕਿਉਂਕਿ ਅਮੈਰੀਕਾ ਔਰ ਤਾਲਿਬਾਨਾਂ ਦੀ ਗੱਲਬਾਤ ਚੱਲ ਰਹੀ ਹੈ ਔਰ ਗੱਲਬਾਤ ਚਲਾਉਣ ਦੇ ਲਈ ਪਾਕਿਸਤਾਨ ਬਹੁਤ ਵੱਡੀ ਭੂਮਿਕਾ ਨਿਭਾ ਰਿਹਾ। 18 ਫਰਵਰੀ ਨੂੰ ਲਾਸਟ ਮੀਟਿੰਗ ਹੋਈ ਹੈ ਕਤਰ ਦੇ ਵਿੱਚ, ਇਸ ਕਰਕੇ ਉਹ ਵੀ ਨਹੀਂ ਚਾਹੁੰਦਾ, ਨਾ ਚਾਈਨਾ ਚਾਹੁੰਦਾ, ਨਾ ਅਮੈਰੀਕਾ ਚਾਹੁੰਦਾ। ਅਤੇ ਐਵੇਂ ਰੌਲਾ ਪਾਈ ਜਾਂਦੇ ਆ, ਮੋਦੀ ਚਾਹੁੰਦਾ, ਮੋਦੀ ਕੀ ਹੁੰਦਾ ਮੋਦੀ। ਦੂਸਰੀ ਗੱਲ, ਇੱਕ ਕੁਛ ਲੋਕ ਕਹਿ ਰਹੇ ਜੀ ਇਲੈਕਸ਼ਨ ਲੁਕਸ਼ਨ, ਇਲੈਕਸ਼ਨ ਤਾਂ ਮਿੱਤਰੋ BJP ਜਿੱਤੀ ਆ, ਜੋ ਮਰਜ਼ੀ ਜ਼ੋਰ ਲਾ ਲਓ। ਸੋ ਉਸੇ ਗੱਲ ਨੂੰ ਮੈਂ ਫਿਰ ਦੁਹਰਾ ਦਿਆਂ ਕਿ ਭਾਰਤੀ ਕਮਾਂਡਰ ਨੇ ਆ ਕੇ ਹਿੰਦੁਸਤਾਨ ਦੇ ਵਿੱਚ ਸਟੇਟਮੈਂਟ ਦਿੱਤੀ ਹੈ। ਇੱਕ ਉਹਨਾਂ ਨੇ ਸਟੇਟਮੈਂਟ ਉੱਥੋਂ ਵੀ ਦਿੱਤੀ ਸੀ, ਟਵੀਟ ਵੀ ਆਇਆ ਸੀ। ਉਹਨਾਂ ਸਾਰੀਆਂ ਗੱਲਾਂ ਵਿੱਚ ਹੀ ਉਹਨਾਂ ਨੇ ਪਾਕਿਸਤਾਨ ਦੇ ਹੱਕ ਦੀਆਂ ਗੱਲਾਂ ਕੀਤੀਆਂ ਕਿ ਪਾਕਿਸਤਾਨ ਦੀ ਜਿਹੜੀ ਮਿਲਟਰੀ ਆ ਬਹੁਤ ਵਧੀਆ, ਹਿੰਦੁਸਤਾਨ ਦੀ ਮਿਲਟਰੀ ਨੂੰ ਬਿਹੇਵੀਅਰ ਪਾਕਿਸਤਾਨ ਦੀ ਮਿਲਟਰੀ ਤੋਂ ਸਿੱਖਣਾ ਚਾਹੀਦਾ। ਮੇਰਾ ਤਾਂ ਛੋਟਾ ਜਿਹਾ ਇਹ ਆ ਵੀ ਜੇ ਇੱਕ ਕਮਾਂਡਰ 2 ਦਿਨ ਰਹਿ ਕੇ ਐਡਾ ਸੱਚ ਬੋਲਣ ਲੱਗ ਜਾਂਦਾ ਔਰ ਉਹਨੂੰ ਪਤਾ ਲੱਗ ਰਿਹਾ ਕਿ ਸੱਚ ਕੀ ਹੈ, ਹਿੰਦੁਸਤਾਨ ਦਾ ਮੀਡੀਆ ਝੂਠ ਬੋਲ ਰਿਹਾ, ਅਤੇ ਰੱਬਾ ਪਰਮਾਤਮਾ ਇਹ ਤੇਰੇ ਅੱਗੇ ਰਜੋਈ ਹੈ ਕਿ ਸਾਰੇ ਦੇ ਸਾਰੇ ਹਿੰਦੁਸਤਾਨ ਦੀ ਮਿਲਟਰੀ ਔਰ ਹਿੰਦੁਸਤਾਨ ਪਾਕਿਸਤਾਨ ਦੀ ਮਿਲਟਰੀ ਦੇ ਕਬਜ਼ੇ ਵਿੱਚ ਹੋ ਜਾਵੇ, ਘੱਟੋ ਘੱਟ ਸਾਰਿਆਂ ਨੂੰ ਸੱਚ ਦਾ ਪਤਾ ਤਾਂ ਲੱਗ ਜੂ। ਉਹ ਮੀਡੀਆ ਦੀ ਮੈਂ ਇੱਕ ਵੀਡੀਓ ਦੇਖੀ,
ਅਤੇ ਉਹ ਮਾਈਕ ਜਿਹਾ ਮੂਹਰੇ ਕਰਦੀ ਆ ਬੰਦੇ ਦੇ, ਯੁੱਧ ਹੋਣਾ ਚਾਹੀਏ, ਯੁੱਧ ਹੋਣਾ ਚਾਹੀਏ, ਪਾਕਿਸਤਾਨ ਕੋ ਮਿਟਾ ਦੇਣਾ ਚਾਹੀਏ। ਸਾਲਿਆਂ ਨੂੰ ਯੁੱਧ ਦਾ ਵੀ ਨਹੀਂ ਪਤਾ, ਕਿਉਂਕਿ ਇਹਨਾਂ ਨੇ ਯੁੱਧ ਕਿਹੜਾ ਪਤਾ ਦੇਖਿਆ। ਇਹਨਾਂ ਨੇ ਦੇਖਿਆ ਆਹ ਜਿਹੜਾ ਰਾਮਲੀਲਾ 'ਚ ਦਿਖਾਉਂਦੇ ਆ, ਕਿਉਂਕਿ ਫੇਕ ਹੈ। ਇੱਧਰੋਂ ਤੀਰ ਮਾਰਿਆ, ਉੱਧਰੋਂ ਤੀਰ ਮਾਰਿਆ, ਦੀ ਧੁੰਨੀ 'ਚ ਵੱਜ ਗਿਆ, ਡਿੱਗ ਪਿਆ, ਉੱਠ ਖੜਿਆ, ਅੱਗ ਲਾਤੀ, ਫੂਕਤਾ, ਇਹਨੂੰ ਯੁੱਧ ਸਮਝਦੇ ਨੇ। ਯੁੱਧ ਦਾ ਪਤਾ ਹੀ ਨਹੀਂ। ਅਗਰ ਯੁੱਧ ਕੀਤਾ ਹੁੰਦਾ ਜਦੋਂ ਇਹਨਾਂ ਦੇ ਮੰਦਰ ਦੇ ਦਰਵਾਜ਼ੇ ਲਾਏ ਸੀ ਜਾਂ ਇਹਨਾਂ ਦੀਆਂ ਮਾਵਾਂ ਭੈਣਾਂ ਚੱਕੀਆਂ ਸੀ, ਅਤੇ ਫਿਰ ਇਹਨਾਂ ਨੂੰ ਪਤਾ ਹੁੰਦਾ ਯੁੱਧ ਦਾ, ਫਿਰ ਇਹਨਾਂ ਨੇ ਨਾਂ ਨਹੀਂ ਸੀ ਲੈਣਾ। ਰੋਟੀ ਤੁਹਾਨੂੰ ਮਿਲਦੀ ਨਹੀਂ, 70% ਲੋਕਾਂ ਕੋਲ ਟੱਟੀ ਕਰਨ ਨੂੰ ਜਗ੍ਹਾ ਨਹੀਂ, 50 ਕਰੋੜ ਬੰਦਾ ਭੁੱਖਾ ਸੌਂਦਾ। ਸ਼ਰਮ ਆਉਣੀ ਚਾਹੀਦੀ ਹੈ। ਕਿਹੜਾ ਯੁੱਧ, ਕਿਹਦੇ ਨਾਲ ਯੁੱਧ ਕਰਨਾ? ਹਰ ਰੋਜ਼ ਤੁਸੀਂ ਯੁੱਧ ਕਰ ਰਹੇ ਹੋ ਆਪਣੀ ਭੁੱਖ ਲੰਘ ਨਾਲ। ਹਿੰਦੁਸਤਾਨ ਦੇ ਮੀਡੀਏ, ਮੈਂ ਤਾਂ ਇੰਨੀ ਕੁ ਬੇਨਤੀ ਕਰਦਾ ਕਿ ਘੱਟੋ ਘੱਟ ਬਾਹਰਲੇ ਦੇਸ਼ਾਂ ਦੇ ਵਿੱਚ ਜਿੰਨੇ ਲੋਕ ਵੀਰ ਸੱਜਣ ਮਿੱਤਰ, ਖਾਸ ਕਰਕੇ ਅਕਲ ਰੱਖਣ ਵਾਲੇ, ਆਪਣੇ ਘਰਾਂ ਦੇ ਵਿੱਚੋਂ ਹਿੰਦੁਸਤਾਨ ਦੇ ਮੀਡੀਏ ਦੇ ਚੈਨਲ ਬਾਹਰ ਕੱਢ ਦਿਓ, ਬਾਹਰ ਕੱਢ ਦਿਓ। ਅੱਜ ਕੱਲ੍ਹ ਕੋਈ ਰੋਡ ਨਹੀਂ ਹੈ ਕਿਸੇ ਨੂੰ ਰੇਡੀਓ ਸੁਣਨ ਦੀ, ਟੀ ਵੀ ਦੇਖਣ ਦੀ, ਭਰੋਸੇਯੋਗ, ਫਾਸਟ, ਵਿਦ ਐਵੀਡੈਂਸ ਹਰ ਨਿਊਜ਼ ਤੁਹਾਨੂੰ ਫੇਸਬੁੱਕ 'ਤੇ ਮਿਲਦੀ ਆ।